ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਇੰਸਪੈਕਟਰ ਦਵਿੰਦਰ ਸ਼ਰਮਾ ਜੋ ਕਿ ਫਿਰੋਜ਼ਪੁਰ ਵਿਖੇ ਕਾਊਂਟਰ ਐਂਡ ਡੈਲੀਵਰੀ ਤਣਾਅ ਦਾ ਹਾਂ। ਮੈਂ ਓਵਰਵੇਟ ਦਾ ਸ਼ਿਕਾਰ ਸੀ, ਮੇਰਾ 112 ਕਿਲੋ ਵੇਟ ਸੀ ਪਹਿਲਾਂ, ਅਤੇ ਜਦੋਂ ਮੈਂ ਵਰਦੀ ਪਾਉਂਦਾ ਸੀ ਤਾਂ ਮੈਂ ਆਪਣੇ ਆਪ ਨੂੰ ਅਨਫਿਟ ਮਹਿਸੂਸ ਕਰਦਾ ਸੀ ਅਤੇ ਹੀਨ ਭਾਵਨਾ ਬਹੁਤ ਜ਼ਿਆਦਾ ਹੁੰਦੀ ਸੀ, ਜਿਹਦੇ ਨਾਲ ਮੋਟਾਪੇ ਕਾਰਨ ਮੈਨੂੰ ਕਈ ਬਿਮਾਰੀਆਂ ਤੋਂ ਮੈਂ ਪੀੜਿਤ ਹੋ ਚੁੱਕਾ ਸਾਂ, ਜਿਨ੍ਹਾਂ ਵਿੱਚ ਗੋਡਿਆਂ 'ਚ ਦਰਦ, ਹਾਈ ਬੀ ਪੀ ਰਹਿੰਦਾ ਸੀ ਅਤੇ ਕਾਫ਼ੀ ਪ੍ਰੋਬਲਮ ਉਸਦੇ ਨਾਲ, ਜੋੜਾਂ ਵਗੈਰਾ ਦੇ ਦਰਦ ਵੀ ਸੀ ਅਤੇ ਕਾਫ਼ੀ ਕ੍ਰੀਏਟ ਹੋ ਚੁੱਕੇ ਮੋਟਾਪੇ ਨਾਲ। ਅਤੇ ਜੋ ਸਾਨੂੰ ਡਾਕਟਰ ਸਾਹਿਬ ਨੇ 21 ਦਸੰਬਰ ਨੂੰ ਸਰਜਰੀ ਦੀ ਡੇਟ ਦੇ ਦਿੱਤੀ, ਮੈਂ ਆਪਣੀ 21 ਦਸੰਬਰ ਨੂੰ ਸਰਜਰੀ ਕਰਾ ਲਈ। ਸਰਜਰੀ ਕਰਾਉਣ ਤੋਂ ਬਾਅਦ 15 ਦਿਨ ਬਾਅਦ ਹੀ ਮੇਰਾ 10 ਕਿਲੋ ਵੇਟ ਲੈੱਸ ਹੋ ਗਿਆ। ਇਸ ਤੋਂ ਬਾਅਦ ਹੁਣ ਮੈਂ ਮੇਰਾ ਵੇਟ 27 ਕਿਲੋ ਮੈਂ ਘਟਾ ਲਿਆ, 84 ਕਿਲੋ ਦੇ ਲਗਭਗ ਹੈ ਮੇਰਾ ਵੇਟ ਹੁਣ, ਅਤੇ ਬਹੁਤ ਵਧੀਆ ਮਹਿਸੂਸ ਕਰਦਾ ਮੈਂ ਆਪਣੇ ਆਪ ਵਿੱਚ। ਮੈਨੂੰ ਕਾਫ਼ੀ ਬਿਮਾਰੀਆਂ ਤੋਂ ਛੁਟਕਾਰਾ ਮਿਲਿਆ। ਜਿਹੜੇ ਮੋਟਾਪੇ ਤੋਂ ਪੀੜਿਤ ਭੈਣ ਭਰਾ ਨੇ ਉਹ ਜਲਦੀ ਤੋਂ ਜਲਦੀ ਆਪਣੀ ਸਰਜਰੀ ਕਰਵਾ ਲੈਣ, ਕਾਫ਼ੀ ਬਿਮਾਰੀਆਂ ਤੋਂ ਰਾਹਤ ਮਿਲੂਗੀ, ਜਿਵੇਂ ਜੋੜਾਂ ਦਾ ਦਰਦ, ਹਾਰਟ ਦੀਆਂ ਪ੍ਰੋਬਲਮਾਂ ਸੋਲਵ ਹੋ ਗਈਆਂ। ਬਹੁਤ ਵਧੀਆ ਮੈਂ ਮਹਿਸੂਸ ਕਰ ਰਿਹਾ ਹੁਣ ਆਪਣੇ ਆਪ 'ਚ, ਅਤੇ ਇਸ ਲਈ ਮੇਰੀ ਇਹੋ ਬੇਨਤੀ ਹੈ ਭੈਣ ਭਰਾਵਾਂ ਨੂੰ, ਆ ਕੇ ਆਪਣਾ ਇਲਾਜ ਕਰਾਓ ਅਤੇ ਸਰਜਰੀ ਕਰਾਉਣ ਦੇ ਬਹੁਤ ਜ਼ਿਆਦਾ ਹੀ ਫਾਇਦੇ ਆ। ਮੋਟਾਪੇ ਵਾਲੇ ਭੈਣ ਭਰਾਵਾਂ ਨੂੰ ਮੈਂ ਕਹੂੰਗਾ ਜਿਹਨਾਂ ਕਰਾ ਕੇ ਵੇਖੀ ਹੈ ਉਹਨਾਂ ਨੂੰ ਪਤਾ, ਹੁਣ ਤੁਸੀਂ ਸਾਡੇ ਆਖੇ ਲੱਗ ਕੇ ਆਪਣੇ ਆਪ ਨੂੰ ਮੋਟਾਪੇ ਤੋਂ ਛੁਟਕਾਰਾ ਪਾਓ ਅਤੇ ਇਸ ਲਈ ਇੱਕ ਵਾਰ ਆ ਕੇ ਮਿਲੋ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।